जय भीम जय भारत। अज कला भवन फगवाड़ा दे विच बाबा साहेब भीम राव डॉक्टर अंबेडकर जी दे प्री निर्वाण दिवस नूं समर्पित विशाल समागम किया जा रहा है, जिथे आजाद रंगमंच चक देसरा जी टीम वालों अपना नाटक खेडिया जाएगा जख्मी खंभां दी परवाज। उस तो पहला कुछ मित्रां ने कुछ सज्जनां ने कवितावां बोलनियां ने, कुछ अपने विचार रखने ने। मैं बेनती करा मनीष कुमार जी नूं कि वो अपनी कविता पेश करन। हाँ जी मनीष कुमार जी। ना मैं फोटो उत्ते पौण नूं कोई हार मंगिया, ना मैं फोटो उत्ते पौण नूं कोई हार मंगिया, ना कहा मैनूं दर्जा भगवान दे दिओ, मेरी जय जयकार करन दे बजाए मेरे अधूरे परमिशन नूं कमान दे दिओ, मेरी जय जयकार करन दे बजाए मेरे अधूरे परमिशन नूं कमान दे दिओ, ना मंगिया भवन निर्माण दे दिओ, ना कहा मैनूं बखरी जात दे दिओ, मेरी जय जयकार करन दे बजाए मेरे अधूरे परमिशन नूं कमान दे दिओ। जे पापी पेट लई वेच दित्ते मौलवी अधिकार, जे पापी पेट लई वेच दित्ते मौलवी अधिकार, दस तेरे अते पशु विच की है दरार, हुण मेरे इन्हां वचनां नूं हथियार दे दिओ, मेरी जय जयकार करन दे बजाए मेरे अधूरे परमिशन नूं कमान दे दिओ। ज्ञान ओ शेनी दा दुद्ध, ज्ञान ओ शेनी दा दुद्ध, जिहड़ा पीवे उही दहाड़दा ए, ज्ञान ओ शेनी दा दुद्ध, जिहड़ा पीवे उही दहाड़दा ए, सौ दिन भेडा वांगू जीव नालों चार दिन अणख दिओ माणदा ए, ज्ञान ओ शेनी दा दुद्ध। हुण इन्हां वचनां नूं इक अवतार दे दिओ, मेरी जय जयकार करन दे बजाए मेरे अधूरे परमिशन नूं कमान दे दिओ, मेरी जय जयकार करन दे बजाए मेरे अधूरे परमिशन नूं कमान दे दिओ। जय भीम जय भारत नमो बुद्ध। बड़े रगड़े मत्थे असी मंदरां विच, बड़े रगड़े मत्थे असी मंदरां विच थां थां ते टल खड़काउंदे रहे, किसे बदली ना तकदीर साडी सगों अपना आप लटाउंदे रहे। बड़े रगड़े मत्थे असी मंदरां विच थां थां ते टल खड़काउंदे रहे, किसे बदली ना तकदीर साडी सगों अपना आप लटाउंदे रहे। असीं छड्डता देवी देवतिआं नूं, साडा कल्ला भीम ही काफ़ी है, जिन्हें मंगतिआं तों राजे बना दित्ता साडा कल्ला भीम ही काफ़ी है, जिन्हें कुलियां तों महलां विच बिठा दित्ता साडा कल्ला भीम ही काफ़ी है। जिहड़े रखदे सी आस मुकद्दरां ते, जिहड़े रखदे सी आस मुकद्दरां ते, ओह हत्थीं कलम चलाउण लगे, जिहड़े स्कूलां च जाण नूं तरसदे सी ओह कालजां विच पढ़ाउण लगे। बड़े तूफ दित्ते धर्मां दीआं पोथियां नूं, सानूं संविधान भीम दा काफ़ी है, हुण छड्डता देवी देवतिआं नूं साडा कल्ला भीम ही काफ़ी है, झुग्गियां तों महलां च बिठा दित्ता साडा कल्ला भीम ही काफ़ी है। थाने कोर्टां सी सातों भट हुंदियां, थाने कोर्टां सी सातों भट हुंदियां, जज बण के हुक्म चलाउण लगे, बाबा साहेब तेरी मेहनत सदका हिस्सेदारियां सरकारां दे विच पाउण लगे, हिस्सेदारियां सरकारां च पाउण लगे। नहीं करदे अरजोई अगे पत्थरां दे, हुण नहीं करदे अरजोई अगे पत्थरां दे, साडा कल्ला भीम ही काफ़ी है, जिन्हां मंगतिआं तों राजे बना दित्ता साडा कल्ला भीम ही काफ़ी है, कुलियां चों महलां च बिठा दित्ता साडा कल्ला भीम ही काफ़ी है।
ਬੜੇ ਰਗੜੇ ਮੱਥੇ ਅਸੀਂ ਮੰਦਰਾਂ ਵਿੱਚ, ਬੜੇ ਰਗੜੇ ਮੱਥੇ ਅਸੀਂ ਮੰਦਰਾਂ ਵਿੱਚ, ਥਾਂ ਥਾਂ ਤੇ ਟੱਲ ਖੜਕਾਉਂਦੇ ਰਹੇ, ਕਿਸੇ ਬਦਲੀ ਨਾ ਤਕਦੀਰ ਸਾਡੀ, ਸਗੋਂ ਆਪਣਾ ਆਪ ਲਟਾਉਂਦੇ ਰਹੇ। ਨਿਰਮਲ ਗੁੜੇ ਨਿਰਮਲ ਗੜੇ ਤੂੰ ਵੀ ਛੱਡ ਦੇ ਦੇਵੀ ਦੇਵਤਿਆਂ ਨੂੰ, ਉਹ ਸਾਡਾ ਕੱਲਾ ਭੀਮ ਹੀ ਕਾਫੀ ਹੈ, ਜਿਹਨੇ ਮੰਗਤਿਆਂ ਤੋਂ ਰਾਜੇ ਬਣਾ ਦਿੱਤਾ, ਸਾਡਾ ਕੱਲਾ ਭੀਮ ਹੀ ਕਾਫੀ ਹੈ, ਕੁੱਲੀਆਂ ਤੋਂ ਮਹਿਲਾਂ 'ਚ ਬਿਠਾ ਦਿੱਤਾ, ਸਾਡਾ ਕੱਲਾ ਭੀਮ ਹੀ ਕਾਫੀ ਹੈ, ਸਾਡਾ ਕੱਲਾ ਭੀਮ ਹੀ ਕਾਫੀ ਹੈ। ਜੈ ਭੀਮ ਜੈ ਭਾਰਤ। ਮੈਂ ਬੇਨਤੀ ਕਰਦਾ ਸੁੱਚਾ ਰਾਮ ਬਿਰਕ ਨੂੰ ਕਿ ਉਹ ਆਪਣੀ ਕਵਿਤਾ ਰੱਖਣ। ਸੁੱਚਾ ਰਾਮ ਬਿਰਕ। ਬਹੁਤੇ ਜ਼ੁਲਮ ਖਤਮ ਕਰਨ ਲਈ, ਬਹੁਤੇ ਜ਼ੁਲਮ ਖਤਮ ਕਰਨ ਲਈ ਰਹਿਬਰ ਜਗ ਤੇ ਆਉਂਦੇ ਨੇ, ਬਣ ਕੇ ਬਾਬਾ ਸਾਹਿਬ ਅੰਬੇਡਕਰ ਜਦੋਂ ਸਾਨੂੰ ਹੱਕ ਦਵਾਉਂਦੇ ਨੇ। ਬਹੁਤੇ ਜ਼ੁਲਮ ਖਤਮ ਕਰਨ ਲਈ ਰਹਿਬਰ ਜਗ ਤੇ ਆਉਂਦੇ ਨੇ, ਬਣ ਕੇ ਬਾਬਾ ਸਾਹਿਬ ਅੰਬੇਡਕਰ ਜਦੋਂ ਸਾਨੂੰ ਹੱਕ ਦਵਾਉਂਦੇ ਨੇ। ਕਲਮ ਸੋਚ ਦੇ ਨਾਲ ਪਰਚਮ ਸੱਚ ਦਾ ਜਦੇ ਲਹਿਰਾਉਂਦੇ ਨੇ, ਮਨੁਵਾਦ ਦੀਆਂ ਲਿਖੀਆਂ ਲਿਖਤਾਂ ਹੱਥੀਂ ਜਾਣ ਜਲਾਉਂਦੇ ਨੇ। ਉਹ ਜਾਤ ਪਾਤ ਨੂੰ ਮੰਨਦੇ ਨਹੀਂ, ਉਹ ਜਾਤ ਪਾਤ ਨੂੰ ਮੰਨਦੇ ਨਹੀਂ, ਨਾ ਮੰਦਰ ਰੀਤੀ ਰਿਵਾਜ਼ਾਂ ਨੂੰ, ਦੁਖੀਆਂ ਮਜ਼ਲੂਮਾਂ ਖਾਤਰ ਠੋਕਰ ਮਾਰ ਦਿੰਦੇ ਉਹ ਤਾਜਾਂ ਨੂੰ। ਸਭਨਾ ਦੇ ਲਈ ਭਾਈਚਾਰੇ ਦਾ ਸੰਵਿਧਾਨ ਬਣਾਉਂਦੇ ਨੇ, ਬਣ ਕੇ ਬਾਬਾ ਸਾਹਿਬ ਅੰਬੇਡਕਰ ਜਦੋਂ ਸਾਨੂੰ ਹੱਕ ਦਵਾਉਂਦੇ ਨੇ। ਬਣ ਕੇ ਬਾਬਾ ਸਾਹਿਬ ਅੰਬੇਡਕਰ ਜਦੋਂ ਸਾਨੂੰ ਹੱਕ ਦਵਾਉਂਦੇ ਨੇ। ਛੂਤ ਛਾਤ ਤੇ ਸਤੀ ਪ੍ਰਥਾਵਾਂ ਵਰਗੀਆਂ ਲਾਣਤਾਂ ਨੂੰ, ਛੂਤ ਛਾਤ ਤੇ ਸਤੀ ਪ੍ਰਥਾਵਾਂ ਵਰਗੀਆਂ ਲਾਣਤਾਂ ਨੂੰ, ਔਰਤਾਂ ਲੇਖੇ ਲਾ ਦਿੰਦੇ ਆਪਣੀਆਂ ਅਮਾਨਤਾਂ ਨੂੰ। ਭੀਮ ਮਾਂ ਦੇ ਚਰਨੀ ਹੱਥ ਲਾ, ਭੀਮ ਮਾਂ ਦੇ ਚਰਨੀ ਹੱਥ ਲਾ, ਔਰਤ ਨੂੰ ਤਖ਼ਤ ਬਿਠਾਉਂਦੇ ਨੇ। ਬਣ ਕੇ ਬਾਬਾ ਸਾਹਿਬ ਅੰਬੇਡਕਰ ਜਦੋਂ ਸਾਨੂੰ ਹੱਕ ਦਵਾਉਂਦੇ ਨੇ। ਬਣ ਕੇ ਬਾਬਾ ਸਾਹਿਬ ਅੰਬੇਡਕਰ ਜਦੋਂ ਸਾਨੂੰ ਹੱਕ ਦਵਾਉਂਦੇ ਨੇ। ਆਓ ਭੀਮ ਨੂੰ ਦਿਲੋਂ ਭੁਲਾਈਏ ਨਾ, ਆਓ ਭੀਮ ਨੂੰ ਦਿਲੋਂ ਭੁਲਾਈਏ ਨਾ, ਅਣਮੁੱਲਾ ਰਤਨ ਗੁਆਈਏ ਨਾ, ਉਹਦੀ ਸੋਚ ਨੂੰ ਲੈ ਕੇ ਤੁਰੀਏ ਸੁੱਚੇ, ਐਵੇਂ ਠੋਕਰਾਂ ਖਾਈਏ ਨਾ। ਆਪ ਹਨੇਰਿਆਂ ਦੇ ਵਿੱਚ ਪੜ ਕੇ, ਆਪ ਹਨੇਰਿਆਂ ਦੇ ਵਿੱਚ ਪੜ ਕੇ ਜੱਗ ਨੂੰ ਆਰ ਸੁਣਾਉਂਦੇ ਨੇ। ਬਣ ਕੇ ਬਾਬਾ ਸਾਹਿਬ ਅੰਬੇਡਕਰ ਜਦੋਂ ਸਾਨੂੰ ਹੱਕ ਦਵਾਉਂਦੇ ਨੇ। ਬਣ ਕੇ ਬਾਬਾ ਸਾਹਿਬ ਅੰਬੇਡਕਰ ਜਦੋਂ ਸਾਨੂੰ ਹੱਕ ਦਵਾਉਂਦੇ ਨੇ। ਬਣ ਕੇ ਬਾਬਾ ਸਾਹਿਬ ਅੰਬੇਡਕਰ ਜਦੋਂ ਸਾਨੂੰ ਹੱਕ ਦਵਾਉਂਦੇ ਨੇ। ਜੈ ਭੀਮ ਜੈ ਭਾਰਤ। ਲਓ ਪੇਸ਼ ਕਰਨ ਜਾ ਰਹੇ ਹਾਂ ਨਾਟਕ, ਸਾਹਿਬ ਸਿੰਘ ਦੀ ਕਲਮ ਤੋਂ ਲਿਖਿਆ ਇਹ ਨਾਟਕ। ਗਮਨੂ ਬਾਂਸਲ ਦੀ ਨਿਰਦੇਸ਼ਨਾ ਦੇ ਹੇਠ ਆਜ਼ਾਦ ਰੰਗਮੰਚ ਚੱਕਦੇ ਸਰਾ ਦੀ ਟੀਮ ਵੱਲੋਂ ਖੇਡਿਆ ਜਾਏਗਾ ਨਾਟਕ ਜ਼ਖਮੀ ਖੰਭਾਂ ਦੀ ਸਿਆਣੀਆਂ ਗੱਲਾਂ ਕਰਦੀ ਆ ਨਾ, ਉਹਦੀਆਂ ਸਿਆਣੀਆਂ ਗੱਲਾਂ
ਪਤਾ ਵੀ ਹੈ ਉਹ ਜੋ ਵੀ ਕਾਲਜ ਨੂੰ ਫੀਸ ਲੈ ਕੇ ਜਾਣਾ ਸੀ ਤੈਨੂੰ ਹੈ ਕੋਈ ਫਿਕਰ ਨਾ ਤੂੰ ਜਿਹੜਾ ਪਹਿਲੀ ਦੀ ਪਹਿਲੀ ਤਨਖਾਹ ਲਿਆਉਂਦੀ ਆ ਮੁੱਕ ਗਈ ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਤਨਖਾਹ ਦੱਸ ਦੇ ਲੋਕਾਂ ਦੇ ਭਾਂਡੇ ਮਾਂਜ ਮਾਂਜ ਕੇ ਮੈਂ ਟੱਬਰ ਦਾ ਢਿੱਡ ਭਰਦੀ ਆ ਤੇ ਤੈਨੂੰ ਉਹ ਤਨਖਾਹ ਦੀਦੀ ਆ ਲੋਕਾਂ ਦੇ ਕੱਪੜੇ ਸੀ ਸੀ ਕੇ ਮੈਂ ਘਰ ਦਾ ਗੁਜ਼ਾਰਾ ਕਰਦੀ ਆ ਤੇ ਤੂੰ ਉਹਨੂੰ ਤਨਖਾਹ ਦੱਸਦਾ ਆ ਜਾਜਾ ਮੇਰਾ ਸਿਰ ਨਾ ਖਾ ਮੈਂ ਪਹਿਲਾਂ ਹੀ ਬਹੁਤ ਥੱਕਿਆ ਆ ਤੂੰ ਵੀ ਮੇਰਾ ਸਿਰ ਨਾ ਖਾ ਮੈਂ ਜਾ ਕੇ ਪਰਸੀਨੀ ਕੋਲੋਂ ਪੈਸੇ ਮੰਗ ਕੇ ਲਿਆਉਂਦੀ ਆ ਤੈਨੂੰ ਤਾਂ ਕੋਈ ਫਿਕਰ ਹੀ ਨਹੀਂ ਕਦਮ ਮੁੱਕਣੇ ਨੇ ਸਾਡੇ ਸੀੜੀ ਸੀ ਆਪਣੇ ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਤਾਂ ਮੇਰਾ ਬਾਪੂ ਵੀ ਇਹੀ ਕਿਹਾ ਕਰਦਾ ਸੀ ਮਾਸਟਰ ਨੂੰ ਮੰਨਦੇ ਬਾਪੂ ਬਾਪੂ ਮੇਰੀ ਨਿਆਣੇ ਸਾਹਮਣੇ ਬੇਇੱਜ਼ਤੀ ਹੁੰਦੀ ਆ ਕੱਲ ਮਾਸਟਰ ਕਹਿੰਦਾ ਸੀ ਜੇ ਕੱਲ ਨੂੰ ਫੀਸ ਨਾ ਲੈ ਕੇ ਆਇਆ ਤਾਂ ਜਮਾਤ ਚ ਨਾ ਬੜੀ ਮੈਂ ਆਊਂਗਾ ਓਏ ਮੈਂ ਸਮਝਾਊਂਗਾ ਤੇਰੇ ਮਾਸਟਰ ਨੂੰ ਨੀ ਸਮਝਦੇ ਬਾਪੂ ਬਾਪੂ ਕੱਲ ਮਾਸਟਰ ਕਹਿੰਦਾ ਸੀ ਇਹਨਾਂ ਸਾਲੇ ਬੇੜੇ ਵਾਲਿਆਂ ਨੇ ਕਿੱਡਾ ਪੜ ਲੈ ਕੇ ਡੀਸੀ ਬਣ ਜਾਣਾ ਬਾਪੂ ਬਾਪੂ ਮੈਨੂੰ ਪੜ੍ਹਾਈ ਬਹੁਤ ਚੰਗੀ ਲੱਗਦੀ ਬਾਪੂ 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 ਮੈਨੂੰ ਪੜ੍ਹਾਈ ਬਹੁਤ ਚੰਗੀ ਲੱਗਦੀ ਬਾਪੂ ਬਾਪੂ ਮੈਂ ਸਾਰਿਆਂ ਤੋਂ ਪਹਿਲਾਂ ਸਬਕ ਚੇਤੇ ਕਰ ਲੈਂਦਾ ਬਾਪੂ ਸਾਰਿਆਂ ਤੋਂ ਪਹਿਲਾਂ ਸਬਕ ਚੇਤੇ ਕਰ ਲੈਂਦਾ ਬਾਪੂ ਬਾਪੂ ਮੈਂ ਸੱਚਮੁੱਚ ਦਾ ਡੀਸੀ ਬਣਨਾ ਚਾਹੁੰਦਾ ਬਾਪੂ ਸੱਚਮੁੱਚ ਦਾ ਡੀਸੀ ਬਣਨਾ ਚਾਹੁੰਦਾ ਬਾਪੂ ਫੀਸ ਦੇ ਆਈ ਬਾਪੂ ਆਵੇ ਮੈਂ ਆਉਂਗਾ ਓਏ ਮੈਂ ਦੱਸੂਗਾ ਤੇਰੇ ਮਾਸਟਰ ਨੂੰ ਕਿ ਕਿਵੇਂ ਅਸੀਂ ਆਪਣੇ ਹੱਟਾਂ ਦਾ ਪਾਲਣ ਪਾਲ ਪਾਲ ਕੇ ਆਪਣੇ ਚੁੱਲ੍ਹੇ ਦੀ ਅੱਗ ਨੂੰ ਠੰਡੀ ਹੋਣ ਤੋਂ ਰੋਕਦੇ ਆ ਓਏ ਮੈਂ ਦੱਸੂਗਾ ਤੇਰੇ ਮਾਸਟਰ ਨੂੰ ਕਿ ਅਸੀਂ ਤਾਂ ਜਿੱਦਾਂ ਕੱਢਣੀ ਸੀ ਕੱਢ ਲਈ ਆ ਓਏ ਸਾਡੇ ਨਿਆਣਿਆਂ ਨੂੰ ਚਾਰ ਅੱਖਰ ਪੜ੍ਹਨੇ ਤੋਂ ਨਾ ਰੋਕੋ ਓਏ ਸਾਡੇ ਨਿਆਣਿਆਂ ਨੂੰ ਚਾਰ ਅੱਖਰ ਪੜ੍ਹ ਲੈਣ ਦਿਓ ਸਾਡੇ ਨਿਆਣੇ ਬਾਪੂ ਫੀਸ ਤੇ ਆਈ ਬਾਪੂ ਬਾਪੂ ਫੀਸ ਤੇ ਆਈ ਬਾਪੂ ਇੱਥੇ ਤਾਂ ਕੋਈ ਵੀ ਨੀ ਮੈਂ ਕਿੰਨਾ ਗੱਲਾਂ ਕਰੀ ਜਾਂਦਾ ਬਹੁਤ ਥੱਕ ਗਿਆ ਮੈਂ ਬਹੁਤ ਥੱਕ ਗਿਆ ਬਹੁਤ ਥੱਕ ਗਿਆ ਬਹੁਤ ਥੱਕ ਗਿਆ
ਬਹੁਤ ਥੱਕ ਗਿਆ। ਤੈਨੂੰ ਚੁੰਨੀ ਦੀ ਨਹੀਂ
ਤੈਨੂੰ ਪੈਸਿਆਂ ਦੀ ਲੋੜ ਹੈ। ਪਰ ਮੇਰੀ ਇੱਜ਼ਤ, ਇਸ ਇੱਜ਼ਤ ਦੀ ਕੌਡੀਆਂ ਜਿੰਨੀ ਕਦਰਨੀ ਪੈਣੀ ਮਿੰਦਰ ਕੋਰੇ, ਆਪਣੇ ਘਰ ਦੀਆਂ ਡਿੱਗ ਦੀਆਂ ਕੱਚੀਆਂ ਕੰਧਾਂ ਮਾਰੇ ਸੋਚ ਚੋਂ ਸਿਖਰ ਬਹਿਣ ਨੂੰ ਰਾਤ ਸਮਝ ਕੇ ਆਪਣੇ ਦਿਲ ਤੇ ਕੁੰਡੇ ਜਿਹੜੇ ਮਾਰੀ ਬੈਠੀਆਂ ਮਿੰਦਰ ਕੋਰੇ। ਮੈਨੂੰ ਕੁਮੇਰ ਚੜ ਰਹੀ ਹੈ। ਤੇਰੀ ਕੁਮੇਰ ਦਾ ਇਲਾਜ ਤੇਰੇ ਸਾਹਮਣੇ ਖੜਾ ਹੈ ਮਿੰਦਰ ਕੋਰੇ, ਤੇਰੇ ਸਾਹਮਣੇ ਖੜਾ ਹੈ। ਰੱਬ ਦੇ ਵਾਸਤੇ ਚਲੇ ਜਾਓ ਇੱਥੋਂ ਸਰਦਾਰ ਜੀ, ਚਲੇ ਜਾਓ। ਠੀਕ ਆ ਮਿੰਦਰ ਕੋਰੇ, ਚਲੇ ਜਾਂਦਾ ਆ। ਆ ਪਈ ਆ ਚੁੰਨੀ, ਤੇਰੀ ਇੱਜ਼ਤ ਆ ਪਏ ਆ ਪੈਸੇ, ਤੇਰੀ ਲੋੜ। ਫੈਸਲਾ ਕਰਨ ਤੋਂ ਪਹਿਲਾਂ ਸਿਆਣਪ ਤੋਂ ਕੰਮ ਲਈ ਮਿੰਦਰ ਕੋਰੇ। ਮੈਂ ਫਿਰ ਆਊਂਗਾ ਮਿੰਦਰ ਕੋਰੇ, ਮੈਂ ਫਿਰ ਆਊਂਗਾ। ਪਾਸੇ ਲੋ
ਗਰਦਾਂ ਤੇ ਕਿਸਮਤਾਂ ਦਾ ਕੈਸਾ ਜੋੜ ਤੋੜੇ ਆਹ
ਹਮ ਨੇ ਜ਼ਖਮੀ ਲੱਤਾਂ ਨਾ ਵੱਧਦੀਆਂ ਲੱਗਦਾ ਮੈਨੂੰ ਇਹਦੇ
ਆ ਬਿੰਗ ਬਲੇ ਮੈਂ ਕੱਢਣੇ ਪੈਣੇ ਆ। ਆ ਲੈ ਖੜ ਜਾਓ, ਆ ਖੜਾ ਤੂੰ ਅੰਦਰ ਵੱਲ ਪੈਰ ਪਾ ਕੇ ਤਾਂ ਦਿਖਾ। ਖੜ ਜਾਓ ਬੁੜਿਆ, ਤੇਰੇ ਮਗਰ ਸੋਨਾ ਪੰਗਾ ਤੇਰੀ ਆ ਰਣਜੀਤ ਸਿੰਘ ਕਰ ਰਹੀ ਆ ਬਈ। ਲੰਘਿਆ ਮਾਸਟਰਾ ਲੰਘਿਆ। ਮਾਸਟਰਾ ਮਾਸਟਰਾ ਕੀ ਲਈ ਆ, ਆਪਣੇ ਯਾਰ ਦਾ ਨਾਂ ਲੈ ਕੇ ਬੁਲਾ। ਉਹ ਨਾਮ ਤੇ ਬੇਨਾਮ ਹੋ ਗਏ ਬਈ, ਬੇਨਾਮ ਹੋ ਗਏ। ਅੱਛਾ ਤਾਂ ਕਾਲੀ ਦੇ ਦਿਨਾਂ ਵਾਲਾ ਕਵੀ ਰਣਜੀਤ ਸਿੰਘ ਸਹਿਕਦਾ ਤੇਰੇ ਅੰਦਰ, ਤਾਂ ਹੀ ਤਾਂ ਕਵਿਤਾ ਵਰਗੀਆਂ ਗੱਲਾਂ ਕਰੀ ਜਾਂਦਾ। ਇਹ ਕਵਿਤਾ ਬਹੁਤ ਉਦਾਸ ਹੈ ਬਈ, ਬਹੁਤ ਉਦਾਸ ਹੈ। ਪਰ ਤੂੰ ਕਿਵੇਂ ਫਸ ਗਿਆ ਇਸ ਉਦਾਸ ਕਵਿਤਾ ਦੇ ਚੱਕਰਾਂ ਵਿੱਚ? ਉਹ ਕਾਲੀ ਦੇ ਦਿਨਾਂ ਵਿੱਚ ਤਾਂ ਕਿਹਾ ਕਰਦਾ ਸੀ ਉਹ ਆਸ ਵਾਲੀ ਢਿੱਲੀ ਜਿਹੀ ਮਰੂ ਮਰੂ ਕਰਕੇ ਕਵਿਤਾ ਲਿਖਣ ਵਾਲੇ ਕਵੀ ਪਤਾ ਨੀ ਕਿਹੜੀ ਦੁਨੀਆਂ ਵਿੱਚ ਰਹਿੰਦੇ ਆ। ਓਏ ਕੀ ਤੂੰ ਸਾਰਾ ਕੁਝ ਭੁੱਲ ਗਿਆ ਏ? ਬਕਤ ਦਾ ਗੇੜ ਹੈ ਬਈ, ਬਕਤ ਦੇ ਗੇੜ ਨੇ ਸਭ ਕੁਝ ਭੁਲਾ ਦਿੱਤਾ। ਸ਼ਰਮ ਆਉਂਦੀ ਹੈ, ਸ਼ਰਮ ਆਉਂਦੀ ਹੈ ਸਾਨੂੰ ਤੇਰੀਆਂ ਗੱਲਾਂ ਸੁਣ ਕੇ। ਭਾਬੀ ਨੇ ਕੱਲ ਸੁਨੇਹਾ ਭੇਜਿਆ ਸੀ ਤੇਰੇ ਬਾਰੇ, ਸਭ ਕੁਝ ਦੱਸਿਆ ਸੀ। ਓਏ ਸੂਰਮੇ ਬੇੜੀਆਂ ਚੋਂ ਨਿਕਲ ਰਹੀ ਸੰਘਰਸ਼ ਕਰਿਆ ਕਰਦੇ ਆ ਸੰਘਰਸ਼। ਆ ਤੇਰੇ ਵਾਂਗੂ ਕਿਸੇ ਉਦਾਸ ਕਰਤਾ ਹੋਣੇ ਨੀ ਭੱਜਦੇ। ਨਹੀਂ ਮੈਂ ਦੇਖੋ ਦਿਖਾ ਦੇ ਗਈ ਹੈ ਭਾਈ, ਦਿਖਾ ਦੇ ਗਈ ਹੈ।
ਓਏ ਦਗਾ ਉਹਨੇ ਨੀ, ਦਗਾ ਸਗੋਂ ਤੈ ਦਿੱਤਾ ਹੈ। ਯਾਦ ਹੈ ਤੈਨੂੰ ਕਾਲੀ ਦੇ ਦਿਨਾਂ ਵਿੱਚ ਆਪਾਂ ਇੱਕ ਨਾਟਕ ਖੇਡਿਆ ਸੀ ਤੇ ਜਿਹਦੇ ਵਿੱਚ ਤਾਂ ਡਾਕਟਰ ਬੀ ਆਰ ਅੰਬੇਦਕਰ ਦਾ ਰੋਲ ਤੇ ਆਖਰੀ ਸੀਨ ਵਿੱਚ ਹਵਾ ਵਿੱਚ ਮੁੱਕਾ ਲੜਾ ਕੇ ਆਖਿਆ ਸੀ ਕਹਿ ਮੇਰੀ ਕੌਮ ਦੇ ਲੋਕੋ ਬਲੀ ਭੇਡਾਂ ਬੱਕਰੀਆਂ ਦਿੱਤੀ ਜਾਂਦੀ ਹੈ ਸ਼ੇਰਾਂ ਦੀ ਨਹੀਂ, ਇਸੇ ਲਈ ਮੇਰੀ ਕੌਮ ਦੇ ਲੋਕੋ ਸ਼ੇਰ ਬਣੋ ਸ਼ੇਰ। ਐ ਮੇਰੀ ਕੌਮ ਦੇ ਲੋਕੋ ਤੁਹਾਡੇ ਕੋਲੋਂ ਤੋੜਨ ਲਈ ਸਿਰਫ ਜ਼ੰਜੀਰਾਂ ਨੇ ਤੇ ਜਿੱਤਣ ਲਈ ਸਾਰਾ ਜਹਾਨ, ਤੇ ਅੱਜ ਉਹ ਵੀ ਉਹਨੇ ਜ਼ੰਜੀਰਾਂ ਵਿੱਚ ਆਪਣੇ ਆਪ ਨੂੰ ਕੈਦ ਕਰਕੇ ਬੈਠਾ ਹੈ। ਕਿਉਂ ਰਣਜੀਤ ਕਿਉਂ? ਤੇਰੀਆਂ ਸਭੇ ਗੱਲਾਂ ਠੀਕ ਨੇ ਬਾਈ, ਤੇਰੀਆਂ ਸਭੇ ਗੱਲਾਂ ਠੀਕ ਨੇ, ਪਰ ਮੈਥੋਂ ਸਵਾਲ ਪੁੱਛਣ ਤੋਂ ਪਹਿਲਾਂ ਜਾ ਕੇ ਉਹਨਾਂ ਨੂੰ ਪੁੱਛ ਜਿਨ੍ਹਾਂ ਮੇਰੀ ਚੰਗੀ ਭਰੀ ਡਿਗਰੀ ਦਾ ਮਜ਼ਾਕ ਉਡਾਇਆ ਸੀ ਤੇ ਉਸ ਸਿਫਾਰਸ਼ੀ ਮੁੰਡੇ ਨੂੰ ਨੌਕਰੀ ਦਿੱਤੀ ਜਿਹਦੇ ਨੰਬਰ ਮੇਰੇ ਨੰਬਰਾਂ ਨਾਲੋਂ ਕਿਤੇ ਘੱਟ ਸਨ। ਜਾ ਕੇ ਉਹਨਾਂ ਨੂੰ ਤੋੜੋ ਫੜ ਜਿਹੜੇ ਕਹਿੰਦੇ ਨੇ ਨੀਵੀਆਂ ਜਾਤਾਂ ਵਾਲਿਆਂ ਲਈ ਸੀਟਾਂ ਰਾਖਵੀਆਂ ਨੇ, ਪਰ ਇੱਥੇ ਨੀਵੀਆਂ ਨੂੰ ਹੋਰ ਨੀਵੇਂ ਹੋਰ ਨੀਵੇਂ ਹੋਰ ਨੀਵੇਂ ਕੀਤਾ ਜਾ ਰਿਹਾ ਹੈ। ਜਾ ਕੇ ਉਹਨਾਂ ਨੂੰ ਪੁੱਛ ਜਿਹਨਾਂ ਇੰਟਰਵਿਊ ਵਾਲੇ ਕਮਰੇ 'ਚ ਮੇਰੀ ਜਾਤ ਦਾ ਮਜ਼ਾਕ ਉਡਾਇਆ ਸੀ ਤੇ ਕਿਹਾ ਸੀ ਆ ਜਾਂਦੇ ਨੇ ਸਾਰੇ ਨੀਵੀਆਂ ਜਾਤਾਂ ਵਾਲੇ ਓਏ ਖਾਲੀ ਹੱਥੀ ਨੌਕਰੀਆਂ ਲੈਣ। ਇਹ ਸਾਰਾ ਕੁਝ ਦੇਖ ਕੇ ਮੈਂ ਕੀ ਕਰਦਾ ਬਈ ਕੀ ਕਰਦਾ ਬਈ? ਇਹ ਗੱਲਾਂ ਕਰਕੇ ਤੂੰ ਸਾਬਤ ਕੀ ਕਰਨਾ ਚਾਹੁੰਦਾ? ਜਾਂ ਤੇ ਸਿੱਧਾ ਹੋ ਜ਼ਿੰਦਗੀ ਨਾਲ ਸੰਘਰਸ਼ ਕਰ, ਨਹੀਂ ਤਾਂ ਪਾਗਲਾਂ ਵਾਂਗੂ ਰੋਣਾ ਬੰਦ ਕਰ। ਤੈਨੂੰ ਕੀ ਲੱਗਦਾ ਹੈ ਧੋਖਾ ਸਿਰਫ ਤੇਰੇ ਨਾਲ ਹੀ ਹੋਇਆ ਹੈ? ਓਏ ਬਾਹਰ ਨਿਕਲ ਕੇ ਵੇਖ, ਧੋਖੇ ਨਾਲ ਜੂਝ ਰਹੀਆਂ ਲੰਬੀਆਂ ਕਤਾਰਾਂ ਨੂੰ, ਕਦੇ ਉਹਨਾਂ ਕਤਾਰਾਂ ਵਿੱਚ ਆਪਣੇ ਆਪ ਨੂੰ ਸ਼ਾਮਲ ਕਰਕੇ ਦੇਖ ਲੈਂਦੀ, ਆਪਣੇ ਆਪ ਨੂੰ ਸ਼ਾਮਲ। ਰਾਹ ਮਿੱਤਰਾਂ ਦੋ ਹੀ ਨੇ, ਸੰਘਰਸ਼ ਤੇ ਖੁਦਕੁਸ਼ੀ, ਜਿਹੜਾ ਰਾਹ ਤੈਅ ਫੜਿਆ ਉਹ ਖੁਦਕੁਸ਼ੀ। ਇਹੀ ਤਾਂ ਇਹਨਾਂ ਨੂੰ ਮੈਂ ਸਮਝਾਉਂਦੀ ਆ ਪਰ ਇਹ ਸਮਝਦੇ ਨਹੀਂ। ਤੇਰੇ ਨਾਲ ਕੋਈ ਧੋਖਾ ਹੋਇਆ ਉਹਦਾ ਹਾਲ ਇਹ ਤਾਂ ਨਹੀਂ? ਤੂੰ ਉਸ ਧੋਖਾ ਕਰਨ ਵਾਲੇ ਨਾਲ ਲੜਦਾ ਕਿਉਂ ਨੀ? ਮੈਂ ਕੱਲਾ ਕਿਹਦੇ ਕਿਹਦੇ ਨਾਲ ਲੜਾਂ, ਕਿਹਦੇ ਕਿਹਦੇ ਨਾਲ ਲੜਾਂ? ਇੱਕ ਵਾਰ ਹਿੰਮਤ ਤਾਂ ਕਰ, ਅਸੀਂ ਸਾਰੇ ਤੁਹਾਡੇ ਨਾਲ ਆ। ਜਾਓ ਸੋਣਾ ਚਾਹੁੰਦਾ ਮੈਂ, ਜਾਓ ਜਾਓ ਮਾਸਟਰ ਜਾਓ ਸੋਣਾ ਚਾਹੁੰਦਾ ਮੈਂ ਸੋਣਾ ਚਾਹੁੰਦਾ ਮੈਂ ਜਾਓ ਜਾਓ। ਰਾਣੋ ਦੇ ਡੈਡੀ ਤੈਨੂੰ ਪਤਾ ਵੀ ਹੈ ਅਸੀਂ ਦਿਨੇ ਰਾਤ ਕੰਧਾਂ 'ਚ ਟੱਕਰਾਂ ਮਾਰ ਮਾਰ ਕੇ ਪਾਗਲ ਹੋਏ ਫਿਰਦੇ ਆ। ਤੈਨੂੰ ਪਤਾ ਵੀ ਹੈ ਤੇਰੀ ਇਸ ਹਾਲਤ ਦਾ ਤੇਰੀ ਧੀ ਤੇ ਕੀ ਅਸਰ ਪੈਂਦਾ ਹੋ। ਇੱਕ ਦਿਨ ਵਿਚਾਰੀ ਰੋ ਰੋ ਕੇ ਦੱਸਦੀ ਸੀ ਕਿ ਕਾਲਜ ਵਿੱਚ ਜਦੋਂ ਸਾਰੀਆਂ
ਕੇ ਪੈਂਦੀਆਂ ਨੇ। ਉਹ ਸਾਰੀਆਂ ਜਾਣੀਆਂ ਆਪਣੇ ਆਪਣੇ ਘਰਦਿਆਂ ਦੀਆਂ ਗੱਲਾਂ ਕਰਦੀਆਂ ਨੇ। ਰਾਣੋ ਦੇ ਡੈਡੀ ਤੂੰ ਵੀ ਕੋਈ ਅਜਿਹਾ ਕੰਮ ਕਰ ਕਿ ਹੱਬ ਕੇ ਸਹੇਲੀਆਂ 'ਚ ਤੇਰੀ ਗੱਲ ਕਰ ਸਕੇ। ਰੱਬ ਦਾ ਵਾਸਤਾ ਮੈਨੂੰ ਸੌਣ ਦਿਓ, ਜਾਓ ਜਾਓ ਜਾਓ, ਸੌਣ ਦਿਓ, ਜਾਓ ਜਾਓ ਜਾਓ, ਸੌਣ ਦਿਓ ਸੌਣ ਦਿਓ ਜਾਓ ਸੌਂ। ਮਾਸਟਰ ਜਾਓ ਸੌਣ ਦਿਓ, ਮੈਨੂੰ ਬਹੁਤ ਥੱਕਿਆ, ਬਹੁਤ ਥੱਕਿਆ, ਬਹੁਤ ਥੱਕਿਆ, ਬਹੁਤ ਥੱਕਿਆ, ਬਹੁਤ ਥੱਕਿਆ। ਮੈਂ ਤੈਨੂੰ ਸੌਣ ਨਹੀਂ ਦੇਣਾ ਰਣਜੀਤ। ਯਾਦ ਕਰ ਕਾਲੀ ਦੇ ਦਿਨਾਂ ਵਿੱਚ ਆਪਾਂ ਇੱਕ ਨਾਟਕ ਖੇਡਿਆ ਸੀ, ਯਾਦ ਕਰ ਰਣਜੀਤ, ਜਿਹਦੇ ਵਿੱਚ ਤੈਂ ਬਾਬਾ ਸਾਹਿਬ ਦਾ ਰੋਲ ਕੀਤਾ ਸੀ। ਯਾਦ ਕਰ ਰਣਜੀਤ, ਇਹ ਹੱਕ ਹੱਕ ਸਾਨੂੰ ਥਾਲੀ 'ਚ ਪਰੋ ਕੇ ਨਹੀਂ ਮਿਲਣੇ, ਹੱਕਾਂ ਲਈ ਸਾਨੂੰ ਲੜਨਾ ਪਵੇਗਾ, ਸਾਨੂੰ ਇਕੱਠੇ ਹੋਣਾ ਪਵੇਗਾ, ਸਾਨੂੰ ਸੰਘਰਸ਼ ਕਰਨਾ ਪਵੇਗਾ। ਉੱਠ ਮੇਰੇ ਯਾਰਾ, ਸਾਨੂੰ ਸੰਘਰਸ਼ ਕਰਨਾ ਪਵੇਗਾ। ਮੈਂ ਆਵਾਂਗਾ, ਮੈਂ ਫੇਰ ਤੋਂ ਆਵਾਂਗਾ, ਮੈਂ ਫੇਰ ਤੋਂ ਆਵਾਂਗਾ ਰਣਜੀਤ। ਮੈਂ ਵੀ ਇਸੇ ਤਰ੍ਹਾਂ ਲਤਾੜਿਆ ਗਿਆ ਸੀ,
ਮੈਨੂੰ ਪੜ੍ਹਨ ਦਾ ਬੜਾ ਸ਼ੌਕ ਸੀ ਪਰ ਮੈਨੂੰ ਕਦੇ ਵੀ ਕਿਸੇ ਵਿਦਿਆਲਿਆ ਸਕੂਲ ਵਿੱਚ ਦਾਖਲਾ ਨਹੀਂ ਮਿਲਦਾ ਸੀ। ਮੇਰੇ ਪਿਤਾ ਜੀ ਨੇ ਮੇਰੀਆਂ ਇੱਛਾਵਾਂ ਪੂਰੀਆਂ ਕਰਨ ਲਈ ਕਿਸੇ ਨਾ ਕਿਸੇ ਤਰ੍ਹਾਂ ਕਰਕੇ ਇੱਕ ਸਕੂਲ ਦੇ ਵਿੱਚ ਮੈਨੂੰ ਦਾਖਲਾ ਦਵਾ ਦਿੱਤਾ। ਦਾਖਲਾ ਦੇਣ ਲਈ ਉਹਨਾਂ ਦੀਆਂ ਵੀ ਕੁਝ ਸ਼ਰਤਾਂ ਸਨ ਕਿ ਅਗਰ ਸਕੂਲ ਵਿੱਚ ਦਾਖਲਾ ਲੈਣਾ ਸਕੂਲ ਵਿੱਚ ਪੜ੍ਹਨਾ ਤੇ ਬਾਕੀ ਬੱਚਿਆਂ ਵਾਂਗ ਡੈਸਕਾਂ ਤੇ ਅੰਦਰ ਨਹੀਂ ਬੈਠੇਗਾ ਬਾਹਰ ਬੈਠੇਗਾ। ਦੂਜੀ ਸ਼ਰਤ ਸੀ ਕਿ ਕਦੇ ਵੀ ਜਿਸ ਘੜੇ ਦੇ ਵਿੱਚੋਂ ਬਾਕੀ ਬੱਚੇ ਪਾਣੀ ਪੀਂਦੇ ਆ ਉਹਦੇ ਵਿੱਚੋਂ ਪਾਣੀ ਨਹੀਂ ਪੀ ਸਕਦਾ। ਮੈਂ ਘਰੋਂ ਪਾਣੀ ਪੀ ਕੇ ਜਾਂਦਾ ਸੀ ਤੇ ਘਰੇ ਵਾਪਸ ਆ ਕੇ ਪਾਣੀ ਪੀਂਦਾ ਸੀ ਤੇ ਬੈਠਣ ਵਾਸਤੇ ਘਰੋਂ ਬੋਰੀ ਟਾਟ ਲੈ ਕੇ ਜਾਂਦਾ ਸੀ ਤੇ ਬਾਹਰ ਬੈਠਿਆ ਕਰਦਾ ਸੀ। ਤੀਜੀ ਸ਼ਰਤ, ਉਸ ਸਕੂਲ ਵਿੱਚ ਜਿਸ ਟਾਂਗੇ ਵਿੱਚ ਬੱਚੇ ਬੈਠ ਕੇ ਜਾਇਆ ਕਰਦੇ ਸੀ ਮੈਨੂੰ ਉਹਦੇ ਵਿੱਚ ਬੈਠਣ ਦਾ ਅਧਿਕਾਰ ਨਹੀਂ ਸੀ। ਜੇਕਰ ਮੇਰੇ ਮਿਸ਼ਨ ਨੂੰ ਅੱਗੇ ਨਹੀਂ ਲੈ ਕੇ ਜਾ ਸਕਦੇ ਨਾ ਤੇ ਇਹਨੂੰ ਪਿੱਛੇ ਵੀ ਨਾ ਲੈ ਕੇ ਜਾਓ। ਇਹ ਮੇਰੀ ਸ਼ੇਰਾਂ ਦੀ ਕੌਮ ਹੈ, ਬਲੀ ਭੇਡਾਂ ਬੱਕਰੀਆਂ ਦੀ ਦਿੱਤੀ ਜਾਂਦੀ ਹੈ ਸ਼ੇਰਾਂ ਦੀ ਨਹੀਂ। ਇਸੇ ਕਰਕੇ ਮੇਰੀ ਕੌਮ ਦੇ ਲੋਕੋ ਸ਼ੇਰ ਬਣੋ, ਸ਼ੇਰ ਬਣੋ, ਸ਼ੇਰ ਬਣੋ। ਬਾਬਾ ਸਾਹਿਬ ਆਏ ਸੀ, ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਆਏ ਸੀ। ਓ ਨਹੀਂ ਓਏ, ਬਾਬਾ ਸਾਹਿਬ ਤਾਂ ਕਦੋਂ ਦਾ ਮਰ ਗਿਆ, ਉਹਦੇ ਵਿਚਾਰ ਵੀ ਕਦੋਂ ਦੇ ਮਰ ਗਏ। ਬੋਤਲ ਚੱਕ ਤੇ ਨਸ਼ਾ ਕਰ, ਇਹੀ ਤੇਰੀ ਜ਼ਿੰਦਗੀ ਆ, ਬੋਤਲ ਚੱਕ ਤੇ ਨਸ਼ਾ ਕਰ। ਨਹੀਂ ਰਣਜੀਤ, ਹੱਕ ਹੱਕ ਸਾਨੂੰ ਥਾਲੀ ਚ ਪਰੋ ਕੇ ਨਹੀਂ ਖਾਣੇ, ਹੱਕਾਂ ਲਈ ਸਾਨੂੰ ਲੜਨਾ ਪਵੇਗਾ, ਸਾਨੂੰ ਇਕੱਠੇ ਹੋਣਾ ਪਵੇਗਾ ਰਣਜੀਤ, ਸਾਨੂੰ ਸੰਘਰਸ਼ ਕਰਨਾ ਪਵੇਗਾ। ਓਏ ਤੂੰ ਬੋਤਲ ਚੱਕ ਤੇ ਨਸ਼ਾ ਕਰ, ਇਹੀ ਤੇਰੀ ਜ਼ਿੰਦਗੀ ਆ, ਉਹ ਨਸ਼ੇ ਕਰ, ਬੋਤਲ ਚੱਕ, ਸੰਘਰਸ਼ ਕਰ ਰਣਜੀਤ, ਸੰਘਰਸ਼, ਬੋਤਲ ਚੱਕ, ਸੰਘਰਸ਼ ਕਰ, ਬੋਤਲ ਚੱਕ, ਸੰਘਰਸ਼ ਕਰ, ਬੋਤਲ ਚੱਕ, ਸੰਘਰਸ਼ ਕਰ, ਬੋਤਲ ਚੱਕ, ਸੰਘਰਸ਼ ਕਰ, ਬੋਤਲ ਚੱਕ। ਛਾਵਾ ਛੇ
ਜਿਹੜੀ ਅੱਖਾਂ ਝੁਕਾ ਝੁਕਾ ਕੇ ਗੱਲਾਂ ਕਰਦੀ ਸੀ ਅੱਜ ਉਹਨੂੰ ਖੰਭ ਕਿੱਦਾਂ ਨਿਕਲਿਆ ਆ? ਜੇ ਖੰਭ ਨਿਕਲਿਆ ਨਾ ਤਾਂ ਮੈਨੂੰ ਖੰਭ ਕੁੱਤਰਨੇ ਵੀ ਆਉਂਦੇ ਆ ਮਹਿੰਦਰ ਕੌਰ ਭਾਰਤ ਦੀ ਫੁੱਲ
ਮਹਿਕਦਾ ਭਾਰਤ ਦੀ ਫੁਲਵਾਰੀ ਦਾ ਫੁੱਲ ਰਹੂ ਮਹਿਕਦਾ ਦੀਪ ਸਿਤਾਰਾ ਦੁਨੀਆ ਦੇ ਵਿੱਚ ਰਹੂ ਤਹਿਕਦਾ ਭਾਰਤ ਦੀ ਫੁਲਵਾਰੀ ਦਾ ਫੁੱਲ ਰਹੂ ਮਹਿਕਦਾ ਨਾਟਕ ਜ਼ਖਮੀ ਖੰਭਾਂ ਦੀ ਪਰਵਾਸ ਪੇਸ਼ਕਾਰੀ ਆਜ਼ਾਦ ਰੰਗਮੰਚ ਚੱਕ ਦੇਸਰਾ ਲੀਡਰ ਮੈਂ ਬੇਨਤੀ ਕਰਾਂਗਾ ਭਜਨ ਸੁਮਨ ਜੀ ਫਗਵਾੜਾ ਤੋਂ ਸਾਡੇ ਦਰਮਿਆਨ ਪਹੁੰਚੇ ਨੇ ਮੈਂ ਬੇਨਤੀ ਕਰਾਂਗਾ ਕਿ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਅੱਜ ਪ੍ਰੀ ਨਿਰਵਾਣ ਦਿਵਸ ਦੇ ਸੰਬੰਧ ਵਿੱਚ ਉਹ ਆਪਣੇ ਵਿਚਾਰ ਰੱਖਣਗੇ ਭਜਨ ਸੁਮਨ ਜੀ ਹਮੇ ਜੈ ਭੀਮ ਜੈ ਭਾਰਤ ਨਵੋ ਬੁਧਾਏ ਅੱਜ ਆਜ਼ਾਦ ਰੰਗ ਮੰਚ ਵੱਲੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ 61ਵੇਂ ਪ੍ਰੀ ਨਿਰਵਾਣ ਦਿਵਸ ਨੂੰ ਸਮਰਪਿਤ ਜੋ ਪ੍ਰੋਗਰਾਮ ਰੱਖਿਆ ਗਿਆ ਉਸ ਦੇ ਵਿੱਚ ਆਏ ਹੋਏ ਸਾਰੇ ਸਾਥੀਆਂ ਨੂੰ ਮੇਰੇ ਵੱਲੋਂ ਜੈ ਭੀਮ ਦੋਸਤੋ ਕਿਸੇ ਸ਼ਾਇਰ ਨੇ ਕਿਹਾ ਕਿ ਜਿਸ ਦੇਸ਼ ਕੀ ਜ਼ਮੀਨ 'ਤੇ ਬਾਰਿਸ਼ ਨਹੀਂ ਹੋਤੀ ਜਿਸ ਦੇਸ਼ ਕੀ ਜ਼ਮੀਨ 'ਤੇ ਬਾਰਿਸ਼ ਨਹੀਂ ਹੋਤੀ ਉਸ ਦੇਸ਼ ਕੀ ਜ਼ਮੀਨ ਕੀ ਫਸਲੇ ਖਰਾਬ ਹੋਤੀ ਹੈ ਔਰ ਜਿਸ ਘਰ ਮੇਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਕੇ ਮਿਸ਼ਨ ਕੇ ਪ੍ਰਚਾਰ ਔਰ ਕਿਤਾਬੇ ਨਹੀਂ ਹੋਤੀ ਉਸ ਘਰ ਕੀ ਨਸਲੇ ਖਰਾਬ ਹੋਤੀ ਹੈ ਅੱਜ ਅਸੀਂ ਉਸ ਮਹਾਨ ਕ੍ਰਾਂਤੀਕਾਰੀ ਯੁੱਗ ਪੁਰਸ਼ ਬੋਧੀ ਸਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਯਾਦ ਕਰਨ ਲਈ ਇਕੱਤਰਿਤ ਹੋਏ ਹਾਂ ਜਿਨ੍ਹਾਂ ਦੀ ਬਦੌਲਤ ਸਾਡੇ ਮੂੰਹ ਅੱਗੇ ਉਹ ਕੁੱਜਾ ਅਤੇ ਪਿੱਠ ਪਿੱਛੇ ਝਾੜੂ ਲਿੱਥਾ ਮੈਂ ਆਪ ਸਭ ਨੂੰ ਉਸ ਟਾਈਮ ਦੇ ਵਿੱਚ ਲੈ ਕੇ ਜਾ ਰਿਹਾ ਜਿਸ ਸਮੇਂ ਬਾਬਾ ਸਾਹਿਬ ਅੰਬੇਡਕਰ ਜੀ ਦੀ ਤਬੀਅਤ ਠੀਕ ਨਹੀਂ ਰਹਿੰਦੀ ਸੀ ਔਰ ਉਹਨਾਂ ਦਾ ਅੰਤਿਮ ਸਮਾਂ ਉਹਨਾਂ ਦੇ ਨਜ਼ਦੀਕ ਸੀ ਉਹਨਾਂ ਦਾ ਜਿਹੜਾ ਪੀ ਏ ਨਾਨਕ ਚੰਦ ਰੱਤੂ ਜੋ ਸਾਡੇ ਪੰਜਾਬ ਤੋਂ ਹੋਏ ਨੇ ਉਹ ਆਪਣੀ ਕਿਤਾਬ ਦੇ ਵਿੱਚ ਲਿਖਦੇ ਨੇ ਕਹਿੰਦੇ ਕਿ ਜਦੋਂ ਮੈਂ ਬਾਬਾ ਸਾਹਿਬ ਅੰਬੇਡਕਰ ਨੂੰ ਰਾਤਾਂ ਨੂੰ ਜਾਗਦੇ ਹੋਏ ਦੇਖਦਾ ਅਤੇ ਜ਼ਿਆਦਾਤਰ ਬਾਬਾ ਸਾਹਿਬ ਅੰਬੇਡਕਰ ਨੂੰ ਮੈਂ ਜਾਗਦਿਆਂ ਛੱਡ ਕੇ ਜਾਂਦਾ ਅਤੇ ਜਦੋਂ ਮੁੜ ਕੇ ਆਉਂਦਾ ਬਾਬਾ ਸਾਹਿਬ ਅੰਬੇਡਕਰ ਮੁੜ ਕੇ ਵੀ ਜਾਗਦੇ ਹੁੰਦੇ ਕਹਿੰਦੇ ਅਕਸਰ ਮੈਂ ਦੇਖਦਾ ਕੀ ਹਾਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਰਾਤਾਂ ਨੂੰ ਰੋਂਦੇ ਨਜ਼ਰ ਆਉਂਦੇ ਪਰ ਕਹਿੰਦੇ ਮੇਰਾ ਕਦੀ ਹੌਂਸਲਾ ਨਹੀਂ ਪਿਆ ਕਿ ਮੈਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਪੁੱਛ ਸਕਾਂ ਕਿ ਬਾਬਾ ਸਾਹਿਬ ਅੰਬੇਡਕਰ ਤੁਸੀਂ ਕਿਉਂ ਰੋਂਦੇ ਹੋ ਕਹਿੰਦੇ ਇਸ ਤਰ੍ਹਾਂ ਹੀ ਕੁਛ ਰਾਤਾਂ ਲੰਘ ਗਈਆਂ ਮੈਂ ਰੋਂਦਾ ਉਹਨਾਂ ਨੂੰ ਦੇਖਦਾ ਰਿਹਾ ਪਰ ਮੇਰਾ ਜਿਗਰਾ ਨਹੀਂ ਪਿਆ ਮਗਰ ਇੱਕ ਦਿਨ ਮੈਂ ਕੀ ਦੇਖਿਆ ਕਿ ਬਾਬਾ ਸਾਹਿਬ ਰੋਂਦੇ ਹੋਏ ਇੱਕ ਦੀਵਾਰ ਨੂੰ ਪਕੜ ਕੇ ਚੱਲ ਰਹੇ ਨੇ ਕਹਿੰਦੇ ਮੇਰੇ ਤੋਂ ਰਿਹਾ ਨਹੀਂ ਗਿਆ ਅਤੇ ਮੈਂ ਅਕਸਰ ਬਾਬਾ ਸਾਹਿਬ ਨੂੰ ਪੁੱਛ ਲਿਆ ਹੌਂਸਲਾ ਕਰਕੇ ਕਹਿੰਦੇ ਸਾਡਾ ਹੌਂਸਲਾ ਤਾਂ ਨਹੀਂ ਪੈਂਦਾ ਸੀ ਕਿ ਬਾਬਾ ਸਾਹਿਬ ਅੰਬੇਡਕਰ ਗੁੱਸੇਖੋਰ ਬਹੁਤ ਸੀ ਅਤੇ ਸਾਨੂੰ ਬੁਰਾ ਭਲਾ ਵੀ ਕਹਿਣ ਲੱਗ ਪੈਂਦੇ ਸੀ ਕਹਿੰਦੇ ਮੈਂ ਹੌਂਸਲਾ ਕਰਕੇ ਬਾਬਾ ਸਾਹਿਬ ਅੰਬੇਡਕਰ ਨੂੰ ਪੁੱਛਿਆ ਕਿ ਸਾਹਿਬ ਜੀ ਤੁਸੀਂ ਕਿਉਂ ਰੋਂਦੇ ਹੋ ਤਾਂ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਨਾਨਕ ਚੰਦ ਰੱਤੂ ਆਪਣੀ ਕਿਤਾਬ 'ਚ ਲਿਖਦੇ ਆ ਕਿ ਮੇਰੀ ਗੱਲ ਸੁਣ ਕੇ ਬਾਬਾ ਸਾਹਿਬ ਅੰਬੇਡਕਰ ਹੋਰ ਬੁੱਬਾ ਮਾਰ ਕੇ ਰੋਣ ਲੱਗ ਪਏ ਅਤੇ ਰੋਂਦੇ ਹੋਏ ਮੈਨੂੰ ਕਹਿਣ ਲੱਗੇ ਕਿ ਨਾਨਕ ਚੰਦ ਰੱਤੂ ਮੈਂ ਇਸ ਕਰਕੇ ਨਹੀਂ ਰੋਂਦਾ ਕਿ ਮੇਰੀ ਤਬੀਅਤ ਠੀਕ ਨਹੀਂ ਰਹਿੰਦੀ ਕਹਿੰਦੇ ਮੈਂ ਇਸ ਕਰਕੇ ਵੀ ਨਹੀਂ ਰੋਂਦਾ ਕਿ ਮੇਰੇ ਮਰਨ ਦਾ ਸਮਾਂ ਲਾਗੇ ਆ ਰਿਹਾ ਕਹਿੰਦੇ ਮੈਂ ਇਸ ਕਰਕੇ ਰੋਂਦਾ
ਕਿ ਜੋ ਮੈਂ ਸੋਚਿਆ ਸੀ ਉਹ ਮੇਰੇ ਜਿੰਦੇ ਜੀ ਨਹੀਂ ਹੋ ਸਕਿਆ। ਮੈਨੂੰ ਇਸੇ ਗੱਲ ਦਾ ਦੁੱਖ ਹੈ ਕਿ ਮੈਂ ਚਾਹੁੰਦਾ ਸੀ ਕਿ ਮੈਂ ਇਹ ਜਿਹੜਾ ਕਾਫਲਾ ਜਦੋਂ ਤਾਂ ਮੈਂ ਪੈਦਾ ਹੋਇਆ ਹੁਣ ਤੱਕ ਪੈਰ ਪੈਰ ਤੇ ਅਪਮਾਨਿਤ ਹੋਣ ਦੇ ਬਾਵਜੂਦ, ਇੰਨੀਆਂ ਤੰਗੀਆਂ ਤੁਰਸ਼ੀਆਂ ਹੋਣ ਦੇ ਬਾਵਜੂਦ, ਆਪਣੀ ਘਰਵਾਲੀ ਕੁਰਬਾਨ ਕਰਨ ਦੇ ਬਾਵਜੂਦ, ਆਪਣੇ ਬੱਚੇ ਕੁਰਬਾਨ ਕਰਨ ਦੇ ਬਾਵਜੂਦ ਇਹ ਕਾਫਲਾ ਇੰਨੀ ਦੁੱਖਾਂ ਤਕਲੀਫਾਂ ਨਾਲ ਇੱਥੇ ਲੈ ਕੇ ਆਇਆ, ਮਗਰ ਮੈਨੂੰ ਕੋਈ ਇਸ ਤਰ੍ਹਾਂ ਦਾ ਨਜ਼ਰ ਨਹੀਂ ਆਉਂਦਾ ਜਿਹੜਾ ਮੇਰਾ ਇਹ ਕਾਫਲਾ ਅੱਗੇ ਲੈ ਜਾ ਸਕੇ। ਕਹਿੰਦੇ ਨਾਨਕ ਚੰਦਰ, ਤੂੰ ਮੈਂ ਇਸ ਸਮਾਜ ਦੇ ਵਿੱਚ ਤੰਬੂ ਦੇ ਵਿੱਚ ਬੰਬੂ ਦਾ ਕੰਮ ਕਰਦਾ। ਦੋਸਤੋ, ਬੰਬੂ ਕਹਿੰਦੇ ਬਾਂਸ ਨੂੰ ਤੇ ਤੰਬੂ ਕਹਿੰਦੇ ਪੰਜਾਬੀ ਵਿੱਚ ਟੈਂਟ ਨੂੰ। ਕਹਿੰਦੇ ਜਦੋਂ ਇਹ ਬੰਬੂ ਗਿਰ ਗਿਆ ਤੇ ਮੇਰਾ ਤੰਬੂ ਵੀ ਨਾਲੇ ਡਿੱਗ ਜਾਣਾ। ਜੇ ਸਮਾਜ ਦੀ ਉਂਗਲੀ ਪਕੜ ਕੇ ਮੈਂ ਐਡੀ ਦੂਰ ਲੈ ਕੇ ਆਇਆ, ਮੇਰੇ ਸਮਾਜ ਨੇ ਫਿਰ ਉੱਥੇ ਹੀ ਚਲੇ ਜਾਣਾ। ਮੈਂ ਸੋਚਦਾ ਸੀ, ਮੈਂ ਚਾਹੁੰਦਾ ਸੀ ਕਿ ਕੋਈ ਜਿਉਂਦੇ ਜੀ ਹੀ ਮੇਰਾ ਕਾਫਲਾ ਇੱਥੇ ਤੱਕ ਲੈ ਕੇ ਆਵੇ। ਦੋਸਤੋ, ਨਾਨਕ ਚੰਦ ਰੱਤੂ ਬਾਬਾ ਸਾਹਿਬ ਅੰਬੇਡਕਰ ਦੀਆਂ ਗੱਲਾਂ ਸੁਣ ਕੇ ਰੋਣ ਲੱਗ ਪਿਆ ਤੇ ਰੋਂਦੇ ਹੋਏ ਬਾਬਾ ਸਾਹਿਬ ਅੰਬੇਡਕਰ ਨੂੰ ਦਰਾਸਾ ਦਿੰਦੇ ਆ ਕਿ ਬਾਬਾ ਸਾਹਿਬ ਅੰਬੇਡਕਰ, ਕਿ ਜਿੰਨੀ ਦੇਰ ਅਸੀਂ ਤੱਕ ਜਿਉਂਦੇ ਹਾਂ ਅਸੀਂ ਤੁਹਾਡੀ ਸੇਵਾ ਕਰਦੇ ਰਹਾਂਗੇ, ਔਰ ਤੁਹਾਨੂੰ ਇਹ ਭਰੋਸਾ ਦਵਾਉਂਦੇ ਹਾਂ ਕਿ ਤੁਹਾਡਾ ਮਿਸ਼ਨ ਕਦੀ ਰੁਕਣ ਨਹੀਂ ਦੇਵਾਂਗੇ। ਦੋਸਤੋ, ਨਾਨਕ ਚੰਦ ਰੱਤੂ ਲਿਖਦੇ ਆ, ਕਹਿੰਦੇ ਮੈਂ ਘਰ ਚਲੇ ਗਿਆ। ਜਦੋਂ ਮੈਂ ਘਰ ਗਿਆ, ਕਹਿੰਦੇ ਮੈਨੂੰ ਸੁਨੇਹਾ ਆਇਆ ਕਿ ਸਾਹ ਪੂਰੇ ਹੋ ਗਏ। ਕਹਿੰਦੇ ਜਦੋਂ ਮੈਂ ਜਾ ਕੇ ਦੇਖਿਆ ਕਿ ਬਾਬਾ ਸਾਹਿਬ ਅੰਬੇਡਕਰ, ਜਿਨ੍ਹਾਂ ਨੂੰ ਮੈਂ ਕਹਿੰਦੇ ਜਾਗਦੇ ਹੋਏ ਛੱਡ ਕੇ ਗਿਆ ਸੀ, ਉਹ ਸੁੱਤੇ ਪਏ ਆ। ਇਹ 6 ਦਸੰਬਰ ਤੜਕੇ ਦੀ ਗੱਲ ਆ ਦੋਸਤੋ, ਕਿ ਬਾਬਾ ਸਾਹਿਬ ਅੰਬੇਡਕਰ ਜਦੋਂ ਸਾਨੂੰ ਛੱਡ ਕੇ ਚਲੇ ਗਏ। ਔਰ ਦੁੱਖ ਦੀ ਗੱਲ ਹੈ ਕਿ ਜਿਹੜਾ ਮਹਾਂਪੁਰਸ਼ ਉਹ ਭੁੱਖੇ ਨੰਗਿਆਂ ਨੂੰ ਕਰੋੜਾਪਤੀ ਬਣਾ ਗਿਆ, ਉਸ ਮਹਾਂਪੁਰਸ਼ ਦੀ ਲਾਸ਼ ਨੂੰ, ਉਹਨਾਂ ਦੇ ਸਰੀਰ ਨੂੰ ਜਦੋਂ ਬੰਬੇ ਲੈ ਕੇ ਜਾਣਾ ਸੀ ਤਾਂ ਉਹਨਾਂ ਦੇ ਕੋਲ ਇੰਨੇ ਵੀ ਪੈਸੇ ਨਹੀਂ ਸੀ ਕਿ ਉਹਨਾਂ ਦੀ ਬਾਡੀ ਨੂੰ ਬੰਬੇ ਬਾਈ ਇਹ ਲੈ ਕੇ ਜਾ ਸਕੇ। ਤਾਂ ਉੱਥੇ ਬੈਠੇ ਬਾਬਾ ਸਾਹਿਬ ਅੰਬੇਡਕਰ ਦੇ ਸ਼ਰਧਾਲੂਆਂ ਨੇ ਪੈਸੇ ਇਕੱਠੇ ਕੀਤੇ, ਇੱਕ ਸੱਸ ਨੇ ਤਾਂ ਆਪਣੀ ਕਾਰ ਵੇਚ ਦਿੱਤੀ ਬਾਬਾ ਸਾਹਿਬ ਅੰਬੇਡਕਰ ਦੀ ਸਰੀਰ ਨੂੰ, ਜਿਹੜਾ ਡੈੱਡ ਹੋ ਚੁੱਕਾ ਸੀ ਉਹਨਾਂ ਨੂੰ ਬੰਬੇ ਲੈ ਕੇ ਜਾਣ ਲਈ। ਤਾਂ ਬਾਬਾ ਸਾਹਿਬ ਅੰਬੇਡਕਰ ਦੇ ਸ਼ਰਧਾਲੂਆਂ ਨੇ ਨਹਿਰੂ ਨੂੰ ਬੇਨਤੀ ਕੀਤੀ, ਉਸ ਟਾਈਮ ਦਾ ਜਿਹੜਾ ਗ੍ਰਹਿ ਮੰਤਰੀ ਸੀਗਾ ਬਾਬੂ ਜਗਜੀਵਨ ਰਾਮ, ਉਹਨੂੰ ਬੇਨਤੀ ਕੀਤੀ, ਖਰਿਆ ਕਿੰਨਿਆਂ ਨੂੰ ਬੇਨਤੀਆਂ ਕੀਤੀਆਂ, ਤੇ ਤਾਂ ਜਾ ਕੇ ਬਾਬਾ ਸਾਹਿਬ ਅੰਬੇਡਕਰ ਲਈ ਇੱਕ ਪਲੇਨ ਦਾ ਇੰਤਜ਼ਾਮ ਹੋਇਆ ਜਿਸ ਦੀ ਵਿੱਚ ਬਾਬਾ ਸਾਹਿਬ ਅੰਬੇਡਕਰ ਦੀ ਬੋਡੀ ਨੂੰ ਬੰਬੇ ਲੈ ਕੇ ਜਾਇਆ ਜਾ ਸਕਿਆ। ਦੋਸਤੋ, ਬਾਬਾ ਸਾਹਿਬ ਅੰਬੇਡਕਰ ਦਾ ਸੰਸਕਾਰ ਰਾਤ ਨੂੰ 7 ਵਜੇ 7 ਤਰੀਕ ਨੂੰ ਹੁੰਦਾ ਹੈ, ਕਿਉਂਕਿ 6 ਤਰੀਕ ਨੂੰ ਬਾਬਾ ਸਾਹਿਬ ਜੀ ਦੀ ਮੌਤ ਪਰੀ ਨਿਰਵਾਣ ਦਿਵਸ ਹੋ ਜਾਂਦਾ। ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਅਧੂਰਾ ਸੁਪਨਾ ਸੀ ਕਿ ਮੈਂ ਇਸ ਦੇਸ਼ ਨੂੰ ਬੁੱਧਮਈ ਦੇਸ਼ ਦੇਖਣਾ ਚਾਹੁੰਦਾ, ਤਾਂ ਲੱਖਾਂ ਲੋਕਾਂ ਨੇ ਬਾਬਾ ਸਾਹਿਬ ਅੰਬੇਡਕਰ ਦੀ ਜਲਦੀ ਹੋਈ ਚਿਤਾ ਦੇ ਕੋਲ ਖੜ ਕੇ ਇਹ ਪ੍ਰਣ ਲਿਆ ਕਿ ਬਾਬਾ ਸਾਹਿਬ, ਅਸੀਂ ਇਸ ਦੇਸ਼ ਨੂੰ ਬੁੱਧਮਈ ਭਾਰਤ ਤੁਹਾਡੇ ਜਿਉਂਦੇ ਜੀ ਤਾਂ ਨਹੀਂ ਕਰ ਸਕੇ, ਮਗਰ ਤੁਹਾਡੇ ਮਰਨੇ ਤੋਂ ਬਾਅਦ ਤਾਂ ਤੁਹਾਡਾ ਸੁਪਨਾ ਜ਼ਰੂਰ ਪੂਰਾ ਕਰਾਂਗੇ। ਦੋਸਤੋ, ਬਾਬਾ ਸਾਹਿਬ ਅੰਬੇਡਕਰ ਨੇ ਸਾਡੇ ਲਈ ਬਹੁਤ ਕੁਛ ਕੀਤਾ, ਉਹਨਾਂ ਦੀ ਜ਼ਿੰਦਗੀ ਦਾ ਅਗਰ ਕੋਈ ਕਿੱਸਾ ਖੋਲ੍ਹ ਕੇ ਬੈਠ ਜਾਵੇ ਤਾਂ ਜਿੰਨਾ ਮਰਜ਼ੀ ਬੋਲੀ ਜਾਵੇ ਖਤਮ ਨਹੀਂ ਹੋਣਾ। ਮਗਰ ਦੋਸਤੋ, ਜਿਹੜਾ ਬਜ਼ੁਰਗ, ਜਿਹੜਾ ਮਹਾਂਪੁਰਸ਼ ਸਾਡੇ ਲਈ ਕੁਰਬਾਨ ਹੋ ਗਿਆ ਜਿਸਦਾ ਨਾਂ ਬਾਬਾ ਸਾਹਿਬ ਅੰਬੇਡਕਰ ਸੀ, ਮਗਰ ਦੁੱਖ ਦੀ ਗੱਲ ਹੈ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਹੀ ਬਾਬਾ ਸਾਹਿਬ ਅੰਬੇਡਕਰ ਬਾਰੇ ਨਹੀਂ ਪਤਾ, ਸਾਡੇ ਬੱਚਿਆਂ ਨੂੰ ਹੋਰ ਮਹਾਂਪੁਰਸ਼ਾਂ ਬਾਰੇ ਪਤਾ ਜਿਨ੍ਹਾਂ ਨੇ ਸਾਡੇ ਲਈ ਇੱਕ ਡੱਖਾ ਵੀ ਤੋੜ ਕੇ ਨਹੀਂ ਦੇਖਿਆ ਕਦੀ, ਤੇ ਜਿਸ ਮਹਾਂਪੁਰਸ਼ ਨੇ ਆਪਣੇ ਬੱਚੇ ਕੁਰਬਾਨ ਕਰ ਦਿੱਤੇ, ਆਪਣੀ ਘਰਵਾਲੀ ਕੁਰਬਾਨ ਕਰਤੀ, ਉਸ ਮਹਾਂਪੁਰਸ਼ ਦਾ ਇਤਿਹਾਸ ਸਾਡੇ ਬੱਚਿਆਂ ਨੂੰ ਨਹੀਂ ਪਤਾ, ਇਹ ਸਾਡੇ ਲਈ ਸਭ ਤੋਂ ਵੱਡੀ ਨਲੈਕੀ ਕਹਿ ਲਓ ਜਾਂ ਸ਼ਰਮ ਦੀ ਗੱਲ ਹੈ। ਇਸ ਕਰਕੇ ਮੇਰੀ ਆਪ ਸਭ ਭਰਾਵਾਂ ਨੂੰ ਬੇਨਤੀ ਹੈ ਕਿ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ
ਕਿ ਮੇਰੀ ਜੈ ਜੈਕਾਰ ਕਰਨ ਦੀ ਬਜਾਏ ਮੇਰੇ ਅਧੂਰੇ ਕੰਮ ਨੂੰ ਪੂਰਾ ਕਰ ਲਏ, ਆਪਣੀ ਜੀ ਜਾਨ ਦੀ ਬਾਜ਼ੀ ਲਗਾ ਲਈ ਹੋ। ਹੁਣ ਤੁਸੀਂ ਦੇਖਣਾ ਕਿ ਬਾਬਾ ਸਾਹਿਬ ਅੰਬੇਡਕਰ ਦਾ ਕਿਹੜਾ ਅਧੂਰਾ ਕੰਮ ਸੀ। ਬਾਬਾ ਸਾਹਿਬ ਅੰਬੇਡਕਰ ਨੇ 4 ਫਰੰਟ ਤੋਂ ਸਾਡੇ ਲਈ ਲੜਾਈ ਲੜੀ, ਰਾਜਨੀਤੀ ਦੀ ਉਹ ਵੀ ਅੱਜ ਤੱਕ ਸਾਡੀ ਅਧੂਰੀ ਹੈ, ਸਮਾਜਿਕ ਦੀ ਅੱਜ ਵੀ ਸਾਨੂੰ ਖੂਹਾਂ 'ਤੇ ਚੜ੍ਹਨੇ ਦਿੱਤਾ ਜਾਂਦਾ। ਅੱਜ ਵੀ ਰਾਜਸਥਾਨ ਦੇ ਵਿੱਚ 2017 ਵਿੱਚ ਅਗਰ ਸਾਡੇ ਕਿਸੇ ਭਰਾ ਦੇ ਵਿਆਹ 'ਤੇ ਘੋੜੀ 'ਤੇ ਚੜ੍ਹਨਾ ਤੁਹਾਨੂੰ ਪੁਲਿਸ ਨਾਲ ਲੈਣੀ ਪੈਂਦੀ ਹੈ। ਸਮਾਜਿਕ ਲੜਾਈ ਸਾਡੀ ਅੱਜ ਵੀ ਅਧੂਰੀ ਹੈ, ਧਾਰਮਿਕ ਲੜਾਈ ਅੱਜ ਵੀ ਸਾਡਾ ਦੇਸ਼ ਹਿੰਦੂ ਧਰਮ ਦੇ ਵਿੱਚ ਜਕੜਿਆ ਹੋਇਆ, ਬੁੱਧ ਧਰਮ ਦੇ ਵਿੱਚ ਬਾਬਾ ਸਾਹਿਬ ਦਾ ਸੁਪਨਾ ਪੂਰਾ ਕਰਨ ਦੇ ਵਿੱਚ ਨਾਕਾਮ ਰਿਹਾ। ਚੌਥੀ ਲੜਾਈ ਸਾਡੀ ਹੈਗੀ ਜਿਹੜੀ ਉਹ ਹੈਗੀ ਆ ਆਰਥਿਕ ਲੜਾਈ। ਸਾਨੂੰ ਆਪਣੀ ਆਰਥਿਕ ਹਾਲਤ ਵੀ ਸੁਧਾਰਨੀ ਪਊਗੀ, ਤਾਂ ਹੀ ਬਾਬਾ ਸਾਹਿਬ ਅੰਬੇਡਕਰ ਦਾ ਮਿਸ਼ਨ ਮੰਜ਼ਲੇ ਮਕਸੂਦ ਤੱਕ ਪਹੁੰਚੂਗਾ। ਇਸ ਕਰਕੇ ਮੇਰੀ ਆਪਣੇ ਭਰਾਵਾਂ ਨੂੰ ਇਹ ਬੇਨਤੀ ਆ ਕਿ ਇਹ ਤਹੀਆ ਕਰ ਲਓ ਕਿ ਅਸੀਂ ਆਪਣੇ ਮਹੱਲਿਆਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦਾ ਮਿਸ਼ਨ ਜਿੰਨੀ ਜਲਦੀ ਹੋਵੇ ਉਨੀ ਜਲਦੀ ਪਹੁੰਚਾਵਾਂਗੇ, ਕਿਉਂਕਿ ਉਹ ਸੱਚ ਆਪਣੀ ਮੌਤੇ ਨੇ ਮਰਿਆ। ਉਹ ਬਾਬਾ ਸਾਹਿਬ ਅੰਬੇਡਕਰ ਜੇ ਸਾਡੇ ਲਈ ਲੜਾਈ ਨਾ ਲੜਦੇ ਤਾਂ ਮੇਰਾ ਖਿਆਲ ਉਹ 100 ਸਾਲ ਜ਼ਿੰਦਗੀ ਹੋਰ ਜੀ ਸਕਦੇ ਸੀ। ਉਹਨਾਂ ਦੀ ਮੌਤ ਦਾ ਕਾਰਨ ਇਹ ਹੀ ਹੈ ਕਿ ਉਹਨਾਂ ਨੇ ਕਦੀ ਆਰਾਮ ਕਰਕੇ ਨਹੀਂ ਦੇਖਿਆ। ਉਹਨਾਂ ਨੇ ਕਿਤਾਬਾਂ ਲਿਖਦੇ ਰਹੇ, ਕਿਤਾਬਾਂ ਇਸ ਕਰਕੇ ਲਿਖੀਆਂ ਕਿਉਂਕਿ ਸਾਡੇ ਸਮਾਜ ਦੇ ਵਿੱਚ ਜਾਗਰਤੀ ਆਊਗੀ। ਇਸ ਦੀ ਇੱਕ ਐਗਜ਼ਾਮਪਲ ਮੈਂ ਤੁਹਾਨੂੰ ਦਿੰਦਾ। ਇੱਕ ਵਾਰੀ ਨਾਨਕ ਚੰਦਰ ਤੂੰ ਕੀ ਦੇਖਦੇ ਆ ਕਿ ਬਾਬਾ ਸਾਹਿਬ ਅੰਬੇਡਕਰ ਕਿਤਾਬਾਂ ਲਿਖਣ ਦੇ ਵਿੱਚ ਮਗਨ ਹੈ। ਜਦੋਂ ਕਿਤਾਬਾਂ ਲਿਖਣ ਦੇ ਵਿੱਚ ਮਗਨ ਹੈ ਤਾਂ ਬਾਬਾ ਸਾਹਿਬ ਅੰਬੇਡਕਰ ਦੇ ਪੈਰੀ ਹੱਥ ਲਾ ਕੇ ਜਦੋਂ ਨਾਨਕ ਚੰਦਰ ਤੂੰ ਜਾਣ ਲੱਗਾ ਤਾਂ ਨਾਨਕ ਚੰਦਰ ਤੂੰ ਨੂੰ ਜਾਂਦੇ ਹੋਏ ਬਾਬਾ ਸਾਹਿਬ ਅੰਬੇਡਕਰ ਨੇ ਆਵਾਜ਼ ਮਾਰੀ ਕਿ ਨਾਨਕ ਚੰਦਰ ਤੂੰ ਸਵੇਰੇ ਜਲਦੀ ਆ ਜਾਈ, ਆਹ ਕਿਤਾਬ ਆਪਾਂ ਤਿਆਰ ਕਰਨੀ ਆ। ਨਾਨਕ ਚੰਦਰ ਤੂੰ ਬਾਬਾ ਸਾਹਿਬ ਅੰਬੇਡਕਰ ਦੇ ਪੈਰੀ ਹੱਥ ਲਾ ਕੇ ਘਰ ਚਲੇ ਗਏ। ਜਦੋਂ ਘਰ ਗਏ ਆਪਣੀ 8 ਘੰਟੇ ਦੀ 10 ਘੰਟੇ ਦੀ ਨੀਂਦ ਪੂਰੀ ਕਰਕੇ ਵਾਪਸ ਆਏ ਤਾਂ ਕੀ ਦੇਖਦੇ ਆ ਕਿ ਬਾਬਾ ਸਾਹਿਬ ਅੰਬੇਡਕਰ ਨੂੰ ਜਿਸ ਕਿਤਾਬ ਨੂੰ ਲਿਖਦਿਆਂ ਹੋਇਆ ਜਿਸ ਸਿਚੁਏਸ਼ਨ ਦੇ ਵਿੱਚ ਛੱਡ ਕੇ ਗਏ ਸੀ ਬਾਬਾ ਸਾਹਿਬ ਅੰਬੇਡਕਰ ਉਸੇ ਹਾਲਤ ਵਿੱਚ ਕਿਤਾਬ ਲਿਖ ਰਹੇ ਆ। ਤੇ ਜਦੋਂ ਨਾਨਕ ਚੰਦਰ ਤੂੰ ਆਇਆ ਤਾਂ ਬਾਬਾ ਸਾਹਿਬ ਅੰਬੇਡਕਰ ਨੇ ਨਾਨਕ ਚੰਦਰ ਤੂੰ ਵੱਲ ਕਿਤਾਬ ਤੋਂ ਅੱਖ ਚੱਕ ਕੇ ਵੀ ਨਹੀਂ ਦੇਖਿਆ ਤਾਂ ਨਾਨਕ ਚੰਦਰ ਤੂੰ ਨੂੰ ਖੜਿਆ ਹੋਇਆ 10-15 ਮਿੰਟ ਬੀਤ ਗਏ ਤਾਂ ਨਾਨਕ ਚੰਦਰ ਤੂੰ ਸਮਝ ਗਿਆ ਕਿ ਬਾਬਾ ਸਾਹਿਬ ਅੰਬੇਡਕਰ ਦਾ ਧਿਆਨ ਕਿਤਾਬ ਦੇ ਵਿੱਚ ਲਿਖਣ ਦੇ ਵਿੱਚ ਹੈ, ਮੇਰੇ ਵੱਲ ਨਹੀਂ ਆ। ਤਾਂ ਨਾਨਕ ਚੰਦਰ ਤੂੰ ਨੇ ਜਾਣ ਬੁੱਝ ਕੇ ਬਾਬਾ ਸਾਹਿਬ ਅੰਬੇਡਕਰ ਦੇ ਟੇਬਲ ਤੋਂ ਫਾਈਲਾਂ ਕਿਤਾਬਾਂ ਇੱਧਰ ਉੱਧਰ ਕੀਤੀਆਂ ਤਾਂ ਬਾਬਾ ਸਾਹਿਬ ਅੰਬੇਡਕਰ ਦਾ ਧਿਆਨ ਆਪਣੇ ਵੱਲ ਖਿੱਚਿਆ। ਤਾਂ ਜਦੋਂ ਬਾਬਾ ਸਾਹਿਬ ਅੰਬੇਡਕਰ ਦਾ ਧਿਆਨ ਆਪਣੇ ਵੱਲ ਖਿੱਚਿਆ ਤਾਂ ਬਾਬਾ ਸਾਹਿਬ ਅੰਬੇਡਕਰ ਨੇ ਜਦੋਂ ਗਰਦਨ ਚੱਕ ਕੇ ਨਾਨਕ ਚੰਦਰ ਤੂੰ ਵੱਲ ਵੇਖਿਆ ਤਾਂ ਉਹਨਾਂ ਦਾ ਦੇਖਦਿਆਂ ਪੈਂਦੀ ਸੱਟੇ ਕਿਹੜੀ ਗੱਲ ਕਹੀ, ਕਹਿਣ ਲੱਗੇ ਨਾਨਕ ਚੰਦਰ ਤੂੰ ਕੱਲ੍ਹ ਦਾ ਹਜੇ ਘਰ ਗਿਆ ਹੀ ਨਹੀਂ। ਤਾਂ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਸੁਣ ਕੇ ਨਾਨਕ ਚੰਦਰ ਤੂੰ ਰੋਣ ਲੱਗ ਪਿਆ ਤੇ ਰੋਂਦੇ ਹੋਏ ਭਰੇ ਮਨ ਨਾਲ ਕਹਿਣ ਲੱਗਾ ਕਿ ਬਾਬਾ ਸਾਹਿਬ ਅੰਬੇਡਕਰ ਮੈਂ ਕੱਲ੍ਹ ਰਾਤੀ 10 ਵਜੇ ਤੁਹਾਡੇ ਕੋਲ ਇਜਾਜ਼ਤ ਲਈ ਸੀ, ਹੁਣ ਸਵੇਰ ਦੇ 8 ਵੱਜ ਚੁੱਕੇ ਆ, ਮੈਂ ਆਪਣੀ 12 ਘੰਟੇ ਦੀ ਨੀਂਦ ਪੂਰੀ ਕਰਕੇ ਵੀ ਆ ਗਿਆ, ਕੀ ਤੁਸੀਂ ਰਾਤ ਦੇ ਲਿਖੀ ਜਾ ਰਹੇ ਹੋ, ਤੁਹਾਨੂੰ ਪੂਰਾ ਧਿਆਨ ਨਹੀਂ। ਤਾਂ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਕਿ ਨਾਨਕ ਚੰਦਰ ਤੂੰ ਮੇਰੇ ਕੋਲ ਜ਼ਿੰਦਗੀ ਕੋਲ ਇੰਨਾ ਸਮਾਂ ਨਹੀਂ ਹੈ ਕਿ ਮੈਂ ਆਪਣੇ ਘਰ ਘਰ ਜਾਂ ਆਪਣੇ ਪਿੰਡ ਪਿੰਡ ਜਾ ਕੇ ਆਪਣੇ ਲੋਕਾਂ 'ਚ ਪ੍ਰਚਾਰ ਕਰ ਸਕਾਂ। ਮੈਂ ਇਸ ਕਰਕੇ ਦਿਨ ਰਾਤ ਲਿਖਦਾ ਕਿਉਂਕਿ ਮੇਰੇ ਮਨ ਤੋਂ ਬਾਅਦ ਮੇਰੀਆਂ ਕਿਤਾਬਾਂ ਹੀ ਮੇਰੇ ਸਮਾਜ ਨੂੰ ਮਾਰਗਦਰਸ਼ਨ ਕਰਨਗੀਆਂ। ਹੁਣ ਦੋਸਤੋ ਤੁਸੀਂ ਦੇਖੋ, ਜਿਹੜਾ ਬੰਦਾ, ਜਿਹੜਾ ਮਹਾਂਪੁਰਸ਼, ਜਿਹੜਾ ਗੁਰੂ ਸਾਡਾ, ਜਿਹੜਾ ਸਾਡਾ ਰੱਬ ਸੀ, ਉਹ ਸਾਡੇ ਤੋਂ ਕਿਤਾਬਾਂ ਲਿਖਦਾ ਹੋਇਆ ਜੁਦਾ ਹੋ ਗਿਆ। ਇਸੇ ਕਰਕੇ ਜੁਦਾ ਹੋਇਆ ਕਿਤਾਬਾਂ ਲਿਖਦਾ ਲਿਖਦਾ ਕਿ ਮੇਰੇ ਮਰਨ ਤੋਂ ਬਾਅਦ ਮੇਰਾ ਸਮਾਜ ਮੇਰੀਆਂ ਕਿਤਾਬਾਂ ਪੜ੍ਹੂਗਾ।
ਤੇ ਮੇਰਾ ਮਿਸ਼ਨ ਘਰ ਘਰ ਪਹੁੰਚਾਉਂਗਾ। ਪਰ ਦੁੱਖ ਦੀ ਗੱਲ ਹੈ ਕਿ ਉਸੇ ਮਹਾਂਪੁਰਸ਼ ਦੀਆਂ ਕਿਤਾਬਾਂ ਦਾ ਸਾਨੂੰ ਕੋਈ ਗਿਆਨ ਨਹੀਂ, ਨਾ ਹੀ ਸਾਡੇ ਘਰਾਂ ਵਿੱਚ ਕੋਈ ਕਿਤਾਬ ਹੈ। ਸਾਡੇ ਘਰਾਂ 'ਚ ਰਮਾਇਣ ਹੋਵੇਗੀ, ਸਾਡੇ ਘਰਾਂ 'ਚ ਭਗਵਤ ਗੀਤਾ ਹੋਵੇਗੀ, ਸਾਡੇ ਘਰਾਂ 'ਚ ਸ਼ਨੀ ਚਲੀਸਾ ਹੋਵੇਗਾ, ਸਾਡੇ ਘਰਾਂ 'ਚ ਹਨੂੰਮਾਨ ਚਲੀਸਾ ਹੋਵੇਗਾ, ਹੋਰ ਹਿੰਦੂ ਧਰਮ ਦੇ ਸਾਰੇ ਗ੍ਰੰਥ ਹੋਣਗੇ, ਮਗਰ ਬਾਬਾ ਸਾਹਿਬ ਅੰਬੇਡਕਰ ਦੀ ਲਿਖੀ ਕੋਈ ਕਿਤਾਬ ਨਹੀਂ ਹੋਊਗੀ। ਇਸ ਕਰਕੇ ਮੇਰੀ ਆਪ ਸਭ ਨੂੰ ਇਹੀ ਬੇਨਤੀ ਆ ਕਿ ਬਾਬਾ ਸਾਹਿਬ ਅੰਬੇਡਕਰ ਦੀ ਜੈ ਜੈਕਾਰ ਕਰਨ ਦੀ ਬਜਾਏ ਉਹਨਾਂ ਦੇ ਅਧੂਰੇ ਕੰਮ ਨੂੰ ਪੂਰਾ ਕਰਨ ਲਈ ਆਪਣਾ ਅੱਜ ਤੋਂ ਹੀ ਚਮਾ ਸਵਾ ਕੱਢਣਾ ਸ਼ੁਰੂ ਕਰ ਦਿਓ, ਤਾਂ ਕਿ ਬਾਬਾ ਸਾਹਿਬ ਅੰਬੇਡਕਰ ਨੂੰ ਤਾਂ ਹੀ ਸੱਚੀ ਸ਼ਰਧਾਂਜਲੀ ਹੋਵੇਗੀ, ਤਾਂ ਹੀ ਉਹਨਾਂ ਦਾ 61ਵਾਂ ਪਰਿਨਿਰਵਾਣ ਦਿਵਸ ਜਿੱਥੇ ਅਸੀਂ ਅੱਜ ਸਹੁੰ ਖਾਈਏ ਕਿ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਾਬਾ ਸਾਹਿਬ ਅੰਬੇਡਕਰ ਦੇ ਰਾਸਤੇ 'ਤੇ ਚਲਾਉਣਾ। ਔਰ ਮੈਂ ਆਪ ਸਭ ਨੂੰ ਇਹੀ ਆਸ ਕਰਦਾ ਹੋਇਆ ਬਾਬਾ ਸਾਹਿਬ ਅੰਬੇਡਕਰ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ, ਉਹਨਾਂ ਦੇ 61ਵੇਂ ਪਰਿਨਿਰਵਾਣ ਦਿਵਸ 'ਤੇ ਭੇਟ ਕਰਦਾ ਹੋਇਆ, ਔਰ ਆਜ਼ਾਦ ਰੰਗ ਕਲਾ ਰੰਗ ਮੰਚ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਉਪਰਾਲਾ ਕੀਤਾ ਕਿ ਬਾਬਾ ਸਾਹਿਬ ਅੰਬੇਡਕਰ ਦਾ ਮਿਸ਼ਨ ਘਰ ਘਰ ਪਹੁੰਚਾਉਣ ਲਈ ਇੱਕ ਨਾਟਕ ਦਾ ਉਪਰਾਲਾ ਕੀਤਾ। ਸੋ ਆਪ ਸਭ ਤੋਂ ਬੇਨਤੀ ਕਰਦਾ ਕਿ ਇਸ ਨਾਟਕ ਤੋਂ ਆਪਾਂ ਸੇਧ ਲੈਂਦੇ ਹੋਏ ਆਪਣੇ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਦਾ ਜਿਹੜਾ ਕਾਰਵਾ ਰੁਕਿਆ ਉਹਨੂੰ ਗਤੀ ਦਈਏ ਤੇ ਬਾਬਾ ਸਾਹਿਬ ਅੰਬੇਡਕਰ ਦਾ ਮਿਸ਼ਨ ਘਰ ਘਰ ਪਹੁੰਚਾਈਏ। ਜੈ ਭੀਮ, ਜੈ ਪਾਤ, ਨਮੋ ਬੁੱਧਾਇ। ਅੱਜ ਆਜ਼ਾਦ ਰੰਗਮੰਚ ਚੱਕ ਦੇ ਸਰਜ ਦੇ ਵੱਲੋਂ ਫਗਵਾੜਾ ਦੇ ਅਰਬਨ ਸਟੇਟ ਦੇ ਬਿਲਕੁਲ ਨੇੜੇ GIN ਕਲੇਵ ਦੁਸਾਂਝ ਕਲਾਂ ਰੋਡ ਤੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਪ੍ਰੀ ਨਿਰਵਾਣ ਦਿਵਸ ਨੂੰ ਸਮਰਪਿਤ ਸਮਾਗਮ ਰੱਖਿਆ ਗਿਆ ਸੀ। ਜਿਹੜੇ ਜਿਹੜੇ ਸਾਡੇ ਮਹਿਮਾਨ ਅੱਜ ਦੇ ਸਮਾਗਮ ਦੇ ਵਿੱਚ ਪਹੁੰਚੇ ਨੇ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਅਸੀਂ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਇਸ ਮੰਚ ਦੇ ਉੱਤੇ ਵੱਖ ਵੱਖ ਸਮੇਂ 'ਤੇ ਸਮਾਗਮ ਹੁੰਦੇ ਰਹਿਣ ਅਤੇ ਤੁਸੀਂ ਸਾਡਾ ਸਹਿਯੋਗ ਕਰਦੇ ਰਹੋ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਅਗਲੇ ਸਮਾਗਮ ਦੇ ਵਿੱਚ ਇਸੇ ਤਰ੍ਹਾਂ ਸਾਡਾ ਸਾਥ ਦਿਓਗੇ ਸਾਰਿਆਂ।